सत श्री अकाल जी, तुसी वेख रहे हो अजीत वैब टीवी। अजीत खबरां दे अज दे बुलेटिन दे विच मैं कमलप्रीत सिंह तुहाडा सारयां दा स्वागत करदा हां। ते रोजाना दी तरह आओ सब तों पहलां इक चात अज दीआं चोणवीआं खबरां ते। पुलिस मुलाजम ने दो सहेलियां नूं दरड़िया, इक दी मौत, दूजी गंभीर जख्मी। कैबिनेट मीटिंग तों बाद मुख्यमंत्री चन्नी ने कीते वड्डे ऐलान, करोड़ां दे बिल कीते माफ। देश भर च रहा रेल गड्डियां दा चक्का जाम। राम रहीम समेत पंजां दोषियों नूं उम्र कैद। अते हस्पताल चो 3 दिन दे बच्चे नूं चुक के फरार हुईयां स्कूटी सवार औरतां। ते हुण इन्हां खबरां दा विस्थार ते बाकी दीआं अहम खबरां दी जानकारी। जलंधर च अज चढ़दी सवेर वड्डा हादसा वापरिया। पुलिस दी तेज़ रफ्तार गड्डी ने सड़क किनारे खड़ियां दो सहेलियां ते गड्डी चढ़ा दित्ती। इस हादसे विच इक लड़की दी मौत ते दूजी गंभीर जख्मी हो गई है। यह मामला थाना रामा मंडी के अधीन आउंदे जलंधर फगवाड़ा मुख मार्ग नेड़े वापरिया है। हादसा इन्ना भयानक सी कि एक लड़की ने मौके उत्ते ही दम तोड़ दिता, जबकि दूजी की हालत गंभीर है। दसिया जा रहा है कि उक्त गड्डी नूं इंस्पैक्टर अमृतपाल सिंह चला रहा सी। उसकी पोस्टिंग हरिके पतन तरन तारण विखे है। मौके पर मौजूद लोगों ने इस संबंधी थाना कैंट की पुलिस नूं सूचना दित्ती। हादसे की सूचना पा के मौके पर पुलिस पहुंची और घटना स्थान का जायजा लिया। दोवें कुड़ियां पिंड धनों वाली दियां रहन वालियां सन। मामला यह कि लड़कियां धनवाली दी रहण वाली दो थल्लों क्रॉस करके आ रही थी। जो ये क्रॉस किया तो साइड से खड़ी गड्डी आई, अगे हुई पिछे गड्डी ने इन्हों टक्कर मार के तो एक लड़की की तो मौके पर डैथ हो गई, एक इंजर्ड हुई है, उसका इलाज चल रहा है। हाँ, गड्डी का असी पता करा लिया, तो बंदे का भी पता करा लिया, कह रहे हाली उन्होंने क्लीयर कर रहे हैं। मुख्यमंत्री चरणजीत सिंह चन्नी ने कैबिनेट मीटिंग तो बाद प्रेस कॉन्फ्रेंस करते हुए कहा कि पंजाब सरकार वालों 700 करोड़ रुपए पानी के बकाए माफ किए गए हैं। पानी के ट्यूबवैलों के बिल पंजाब सरकार भरेगी। 125 गज के मकानों के पानी के बिल पहला वाग ही माफ रहेंगे। इस तो उपर 50 रुपए रेट भी फिक्स किया गया है, जो पहला अलग अलग सी। यह पिंडा अते शहर दोवां लई है। पिंडा विच 1168 करोड़ के ट्यूबवैलों के बिल माफ़ किए गए हैं। टैंकियां वाली मोटर के बिल भी पंजाब सरकार भरेगी। चन्नी ने कहा कि पंजाब का खजाना ना पहला खाली सी अते ना ही असी खाली होन देवांगे। पंजाब सरकार हुण क्लास डी दे कर्मचारी रेगुलर भर्ती करेगी। कच्चे मुलाजमान नूं पक्का करन लई पंजाब सरकार पॉलिसी बनाएगी। BSF दे वध रहे घेरे का विरोध करते हुए चन्नी ने कहा कि पंजाब पुलिस पूरी तरह नाल मुस्तैद है। सो अज असी एक महत्वपूर्ण फैसले दे नाल शहरां दे विच जिहड़े पानी दे रेट है उह फ्लैट रेट कीता है, ते उहदे विच 700 करोड़ रुपये दे बकाए है जिहड़े लोकां दे खड़े है। 700 करोड़ समर्थ ना होण करके दे नहीं रहे लोग, इस करके असी ओ 700 करोड़ रुपये पर अज लीक मर रहे हैं। पुराने पानी दे बकाए सारे शहरां दे माफ कर रहे। संयुक्त किसान मोर्चे वालों लखीमपुर खीरी मामले च केंद्रीय गृह राज मंत्री अजय मिश्रा नूं मंत्री मंडल च बरखास्त करन दी मंग नूं लै के रेल रोको प्रोग्राम तहत अज देश भर विच किसानां ने रोस प्रदर्शन किया। इस तहत रूपनगर च वी रेल आवाजाई रोक दित्ती गई। नंगल चौंक रूपनगर विखे किसानां ने दिल्ली रेलवे ट्रैक ते धरना लगा के ट्रैक रोक दिता अते केंद्रीय राज मंत्री अजय मिश्रा नूं मंत्री मंडल तो बर्खास्त करन दी जोरदार मंग कीती। किसान आगुआं ने कहा कि अजय मिश्रा नूं अहुदे तो तुरंत बर्खास्त करना चाहीदा है। उन्हां इह वी कहा कि अजय मिश्रा दे पुत्तर आशीष मिश्रा नूं बेशक पुलिस गिरफ्तार कर चुकी है, पर केंद्रीय राज मंत्री अजय मिश्रा नूं मंत्री मंडल तों बर्खास्त ना करके मोदी सरकार दोषियों का पक्ष पूर रही है, जिस नाल साफ है कि मोदी सरकार किसानों की
हत्या करन वालियां नू बचा रही है। किसानों ने कहा कि संयुक्त किसान मोर्चा के सदे से जो भी अगला प्रोग्राम दिता जाएगा उसनू पूरा किया जाएगा। जिहड़ा अजय मिश्रा है वह अजे भी सरकार बैठा है और उसके मुंडे ने जो ये कतल किए खुद जिम्मेवार है। हुण उसका प्यो तो मंत्री है राजगृह मंत्री और पुलिस इन्वेस्टिगेशन किदा कर सकती है, इसलिए सच्चाई सामने नहीं आ सकती। इसलिए अज जो संयुक्त किसान मोर्चे ने सदा दिता कि उसका अस्तीफा दवाने लई अज रेल रोको प्रोग्राम रखा गया जी। ਜਿਵੇਂ ਪਰਚਾ ਤਾਂ ਦਰਜ ਹੋ ਗਿਆ ਤਾਂ ਪ੍ਰਕਿਰਿਆ ਚੱਲ ਰਹੀ ਹੈ, ਕੀਤੀ ਜਾ ਰਹੀ ਹੈ, ਜੇਕਰ ਉਹ ਅਸਤੀਫਾ ਨਹੀਂ ਲੈਂਦੇ ਜਾਂ ਅਸਤੀਫਾ ਨਹੀਂ ਦਿੱਤਾ ਜਾਂਦਾ। ਦੇਖੋ ਮੰਗ ਤਾਂ ਇਹ ਹੈ ਵੀ ਪਹਿਲਾਂ ਤਾਂ ਉਹ ਅਸਤੀਫਾ ਦੇਵੇ, ਕਿਉਂਕਿ ਜਦੋਂ ਤੱਕ ਅਸਤੀਫਾ ਨਹੀਂ ਦਿੰਦਾ ਤਾਂ ਜਿਹੜਾ ਪ੍ਰਸ਼ਾਸਨ ਹੈ ਉਹ ਸਹੀ ਕਾਰਵਾਈ ਨਹੀਂ ਕਰ ਸਕਦਾ, ਕਿਉਂਕਿ ਉਹਦਾ ਦਬਾਅ ਬਣਿਆ ਹੋਇਆ ਇੱਕ ਰਾਜਗ੍ਰਹਿ ਮੰਤਰੀ ਹੋਵੇ ਔਰ ਉਹਦੇ ਬੱਚੇ ਦੇ ਖਿਲਾਫ ਜਿਹੜਾ ਕਾਰਵਾਈ ਹੁੰਦੀ ਹੋਵੇ ਤਾਂ ਉਹ ਠੀਕ ਕਾਰਵਾਈ ਨਹੀਂ ਹੋਊਗੀ। ਇਸ ਲਈ ਪਹਿਲਾਂ ਤਾਂ ਉਹ ਅਸਤੀਫਾ ਦੇਵੇ ਔਰ ਜਦੋਂ ਤੱਕ ਉਹਨਾਂ ਨੂੰ ਸਜ਼ਾ ਨਹੀਂ ਮਿਲਦੀ ਤਾਂ ਉਦੋਂ ਤੱਕ ਸੰਘਰਸ਼ ਇੱਦਾਂ ਜਾਰੀ ਰਹੂੰਗੇ ਅਤੇ ਬਾਕੀ ਜਿਹੜਾ ਕਾਲੇ ਕਾਨੂੰਨ ਨੇ ਲੜਾਈ ਲੜੀ ਜਾ ਰਹੀ ਹੈ ਇਹ ਜਦੋਂ ਤੱਕ ਕਾਲੇ ਕਾਨੂੰਨ ਰੱਦ ਨਹੀਂ ਹੁੰਦੇ ਉਦੋਂ ਤੱਕ ਲੜਾਈ ਜਾਰੀ ਰਹੂੰਗੀ। ਜਿਹੜਾ ਸਾਡਾ ਲਖੀਮਪੁਰ ਖੀਰੀ ਵਿਖੇ ਪਿਛਲੇ ਦਿਨੀ 'ਚ ਸੈਂਟਰ ਦੇ ਵਜ਼ੀਰ ਦੇ ਮੁੰਡੇ ਨੇ ਸਾਡੇ ਕਿਸਾਨ ਗੱਡੀਆਂ ਥੱਲੇ ਦਸਾੜ ਕੇ ਸ਼ਹੀਦ ਕਰਦੇ ਹੈ ਉਹਦੇ ਰੋਸ ਵਜੋਂ ਅਸੀਂ ਇਹ ਅੱਜ ਟਰੈਕ ਰੋਕ ਰਹੇ ਹਾਂ ਔਰ ਇਹਦਾ ਮੇਨ ਗੱਲ ਇਹ ਹੈ ਕਿ ਉਹਦਾ ਮੁੰਡਾ ਤਾਂ ਸਾਡੇ ਦਬਾਅ ਥੱਲੇ ਲੈ ਕੇ ਅਰੈਸਟ ਕਰ ਲਿਆ ਇਹਨਾਂ ਨੇ, ਉੱਥੇ ਪਰਚਾ ਵੀ ਦਰਜ ਕਰਤਾ, ਪਰ ਜਿਹੜਾ ਪਿੱਛੇ ਇਹਦੇ ਮਾਸਟਰ ਮਾਈਂਡ ਹੈ ਉਹਦੇ ਮਿਸ਼ਰਾ ਜਿਹੜਾ ਕਿ ਸਟੇਟ ਮਿਨਿਸਟਰ ਹੈ ਹੋਮ ਸੈਂਟਰ ਦਾ ਉਹਦੇ ਖਿਲਾਫ਼ ਪਰਚਾ ਦਰਜ ਹੋਣਾ ਚਾਹੀਦਾ 302 ਦਾ ਔਰ ਉਹਨੂੰ ਤੁਰੰਤ ਸਜ਼ਾ ਦੇ ਕੇ ਅੰਦਰ ਕਰਨਾ ਚਾਹੀਦਾ, ਮੰਤਰੀ ਮੰਡਲ 'ਚ ਉਹਨੂੰ ਡਿਸਮਿਸ ਤੁਰੰਤ ਕਰਨਾ ਚਾਹੀਦਾ। ਇਸ ਕਰਕੇ ਅੱਜ ਸਾਡੇ ਇਹ ਰੋਸ ਵਜੋਂ ਇਹ ਅਸੀਂ ਕਰਾਉਣ ਵਾਸਤੇ ਅੱਜ ਅਸੀਂ ਰੋਪੜ ਵਿਖੇ ਨੰਗਲ ਚੌਕ ਦੇ ਵਿੱਚ ਅਸੀਂ ਟ੍ਰੇਨਾਂ ਰੋਕੀਆਂ ਹੋਈਆਂ ਨੇ ਔਰ 10 ਵਜੇ ਤੋਂ ਲੈ ਕੇ ਅਸੀਂ ਟ੍ਰੇਨਾਂ ਰੋਕੀਆਂ ਨੇ, ਸ਼ਾਮ ਦੇ 4 ਵਜੇ ਤੱਕ ਅਸੀਂ ਟਰੈਕ ਰੋਕਾਂਗੇ। ਬੜੀ ਸੰਗਤ ਬਹੁਤ ਹਰ ਵਰਗ ਇੱਥੇ ਵਪਾਰੀ ਦੁਕਾਨਦਾਰ ਵੱਡੇ ਵਪਾਰੀ ਕਿਸਾਨ ਸਾਰੇ ਵੀਰ ਇੱਥੇ ਪਹੁੰਚ ਰਹੇ ਨੇ ਔਰ ਅਸੀਂ 4 ਵਜੇ ਤੱਕ ਰੋਕ ਕੇ ਰੱਖਾਂਗੇ। ਅਗਰ ਕੋਈ ਟ੍ਰੇਨ ਆਉਂਦੀ ਹੈ ਤਾਂ ਅਸੀਂ ਰੇਲ ਤੋਂ ਹਿੱਲਾਂਗੇ ਨਹੀਂ, ਸਾਨੂੰ ਭਾਵੇਂ ਕੱਟ ਕੇ ਟ੍ਰੇਨ ਲੰਘ ਜਾਵੇ, ਇਸ ਕਰਕੇ ਅਸੀਂ ਉਦੋਂ ਤੱਕ ਟਿਕ ਕੇ ਨਹੀਂ ਬੈਠਾਂਗੇ ਜਦੋਂ ਇਹ ਜਿਹੜਾ ਮਿਸ਼ਨ ਹੈਗਾ ਸਟੇਟ ਮਿਨਿਸਟਰ ਆਫ ਇੰਡੀਆ ਹੋਮ ਉਹਨੂੰ ਡਿਸਮਿਸ ਨਹੀਂ ਕਰਦੇ ਔਰ ਉਹਦੇ ਖਿਲਾਫ਼ ਪਰਚਾ ਦਰਜ ਕਰਕੇ ਉਹਨੂੰ ਅੰਦਰ ਨਹੀਂ ਕੀਤਾ ਜਾਂਦਾ, ਅਸੀਂ ਇਹ ਰੋਸ ਇੱਦਾਂ ਹੀ ਕਰਦੇ ਰਹਾਂਗੇ। ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਸਮੇਤ 5 ਦੋਸ਼ੀਆਂ ਨੂੰ ਪੰਚਕੂਲਾ ਦੀ ਵਿਸ਼ੇਸ਼ CBI ਅਦਾਲਤ ਨੇ ਅੱਜ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਇਸ ਦੇ ਨਾਲ ਹੀ CBI ਅਦਾਲਤ ਨੇ ਰਾਮ ਰਹੀਮ ਨੂੰ 31 ਲੱਖ ਦਾ ਜੁਰਮਾਨਾ ਅਤੇ ਬਾਕੀ ਦੋਸ਼ੀਆਂ ਨੂੰ 50,000 ਰੁਪਏ ਦਾ ਜੁਰਮਾਨਾ ਵੀ ਲਗਾਇਆ ਹੈ। ਇਸ ਮਾਮਲੇ ਵਿੱਚ ਪਹਿਲਾਂ ਅਦਾਲਤ ਨੇ 12 ਅਕਤੂਬਰ ਨੂੰ ਹੀ ਸਜ਼ਾ ਸੁਣਾਉਣੀ ਸੀ, ਪਰ ਰਾਮ ਰਹੀਮ ਵੱਲੋਂ 8 ਪੰਨਿਆਂ ਦੀ ਅਰਜ਼ੀ ਲਿਖ ਕੇ ਸਜ਼ਾ ਵਿੱਚ ਰਹਿਮ ਦੀ ਅਪੀਲ ਕੀਤੀ ਗਈ ਸੀ। ਉਸਨੇ ਅਰਜ਼ੀ ਵਿੱਚ ਆਪਣੀਆਂ ਬਿਮਾਰੀਆਂ ਅਤੇ ਸਮਾਜਿਕ ਕਾਰਜਾਂ ਦਾ ਹਵਾਲਾ ਦਿੱਤਾ ਸੀ। ਦਲੀਲਾਂ ਸੁਣਨ ਤੋਂ ਬਾਅਦ ਅਦਾਲਤ ਨੇ ਫੈਸਲਾ 18 ਅਕਤੂਬਰ ਤੱਕ ਸੁਰੱਖਿਅਤ ਰੱਖ ਲਿਆ ਸੀ, ਜਿਸ ਤੋਂ ਬਾਅਦ ਅੱਜ 19 ਸਾਲ ਬਾਅਦ ਰਣਜੀਤ ਸਿੰਘ ਦੇ ਪਰਿਵਾਰ ਨੂੰ ਇਨਸਾਫ਼ ਮਿਲਿਆ ਹੈ। ਬਟਾਲਾ ਦੇ ਗੁਰਦਾਸਪੁਰ ਰੋਡ 'ਤੇ ਸਥਿਤ ਅਕਾਲ ਹਸਪਤਾਲ 'ਚੋਂ 2 ਔਰਤਾਂ 3 ਦਿਨ ਦਾ ਬੱਚਾ ਚੁੱਕ ਕੇ ਸਕੂਟੀ 'ਤੇ ਫਰਾਰ ਹੋ ਗਈਆਂ। ਇਹ ਔਰਤਾਂ ਨਰਸ ਬਣ ਕੇ ਟੀਕਾਕਰਨ ਕਰਵਾਉਣ ਦੇ ਬਹਾਨੇ ਬੱਚਾ ਲੈ ਗਈਆਂ ਸਨ। ਜ਼ਿਕਰਯੋਗ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਪਿੰਡ ਚੀਮਾ ਖੁੱਡੀ ਦਾ ਪਰਿਵਾਰ ਜਨੇਪਾ ਕਰਵਾਉਣ ਆਇਆ ਹੋਇਆ ਸੀ। 3 ਦਿਨ ਪਹਿਲਾਂ ਆਪਰੇਸ਼ਨ ਨਾਲ ਉਹਨਾਂ ਦੇ ਘਰ ਲੜਕਾ ਪੈਦਾ ਹੋਇਆ। ਅੱਜ ਡਾਕਟਰਾਂ ਵੱਲੋਂ ਉਹਨਾਂ ਨੂੰ ਛੁੱਟੀ ਦੇ ਦਿੱਤੀ ਗਈ। ਉਹ ਆਪਣਾ ਸਮਾਨ ਬੰਨ ਕੇ ਜਾਣ ਹੀ ਵਾਲੇ ਸਨ ਕਿ ਇਸੇ ਦਰਮਿਆਨ 2 ਔਰਤਾਂ ਆਈਆਂ ਅਤੇ ਬੱਚੇ ਦਾ ਟੀਕਾਕਰਨ ਕਰਨ ਦਾ ਕਹਿ ਕੇ ਉਸ ਨੂੰ ਲੈ ਗਈਆਂ। ਕੁਝ ਦੇਰ ਬਾਅਦ ਜਦੋਂ ਬੱਚਾ ਵਾਪਸ ਨਹੀਂ ਦੇ ਕੇ ਗਏ ਤਾਂ ਹਫੜਾ ਦਫੜੀ ਮੱਚ ਗਈ। DSP ਲਲਿਤ ਕੁਮਾਰ ਨੇ ਕਿਹਾ ਕਿ ਅਸੀਂ ਤੁਰੰਤ ਕਾਰਵਾਈ ਕਰਦਿਆਂ ਟੀਮਾਂ ਬਣਾ ਕੇ ਸ਼ੱਕੀ ਨੂੰ ਫੜਨ ਲਈ ਪੁਲਿਸ ਦੀ ਟੁਕੜੀ ਪਿੰਡ ਭੇਜ ਦਿੱਤੀ ਹੈ। CCTV ਕੈਮਰੇ ਖੰਗਾਲੇ ਜਾ ਰਹੇ ਹਨ। ਉਮੀਦ ਹੈ ਦੋਸ਼ੀ ਜਲਦ ਹੀ ਫੜੇ ਜਾਣਗੇ। ਜਦੋਂ ਮੈਂ ਇੱਦਾਂ ਲੰਮੇ ਪਈ ਤੇ ਮੈਂ ਮੁੰਡਾ ਮੇਰੇ ਅੱਜ ਹੀ ਮੈਂ ਨਾਲ ਪਾਇਆ ਆਪਣੇ ਪ੍ਰੀਸ਼ਨ ਕਰਕੇ ਆ ਵੀ ਪ੍ਰੀਸ਼ਨ ਦੇ ਕਰਕੇ ਨਹੀਂ ਪਾਇਆ ਮੈਂ ਉਹ ਅੱਜ ਮੈਂ ਚੱਲ ਮੈਂ ਲੰਮੇ ਪਾ ਲੈਂਦੀ ਨਾਲ ਜਦੋਂ ਲੰਮੇ ਪਾਇਆ ਤੇ ਉਹ ਮੈਂ ਆਈਆਂ 2 ਜਾਣੀਆਂ ਮੈਨੂੰ ਆਉਂਦੀਆਂ ਵੀ ਤੁਹਾਡੇ ਬੇਟਾ ਹੋਇਆ ਸ਼ਨੀਵਾਰ ਦਾ ਅਤੇ ਆਉਂਦੀਆਂ ਵੀ ਉਹ ਵੀ ਬੱਚਿਆਂ ਦੇ ਮੈਂ ਮੈਂ ਨਹੀਂ ਦੇਣਾ ਵੀ ਇੱਥੇ ਟੀਕਾ ਲਾਉਣਾ ਤਾਂ ਇੱਥੇ ਲਾ ਦਿਉ ਮੇਰੇ ਨਾਲ ਲਾ ਦਿਉ ਉਹ ਆਉਂਦੀਆਂ ਵੀ ਉਹ ਆਉਂਦੀਆਂ ਵੀ ਨਹੀਂ ਬਾਹਰ ਖੜਨਾ ਮੈਂ ਨਹੀਂ ਖੜਨਾ ਫਿਰ ਮੈਂ ਮੇਰੀ ਸਿਸਟਰ ਬਾਹਰ ਖਲੋਤੀ ਉਹਨਾਂ ਨੂੰ ਮੈਂ ਆਵਾਜ਼ ਦਿੱਤੀ ਮੈਂ ਵੀ ਮੈਡਮ ਆਈਆਂ ਵਾ 2 ਇਹਨਾਂ ਨੂੰ ਟੀਕਾ ਲਵਾਉਣਾ ਬੱਚੇ ਨੂੰ ਅਤੇ ਆਪਣੇ ਹੱਥੀਂ ਲਵਾ ਦੇ ਮੇਰੇ ਕੋਲ ਨਹੀਂ ਬਾਹਰ ਜਾਇਆ ਜਾਣਾ ਉਹ ਉਹਨਾਂ ਨੇ ਚੁੱਕ ਕੇ ਮੇਰੇ ਕੋਲ ਖੜਿਆ ਉਹਨਾਂ ਨੂੰ ਆਉਂਦੀਆਂ ਵੀ ਟੀਕਾਕਰਨ ਲਿਆਓ ਵੀ ਕਾਰਡ ਬੱਚੇ ਦਾ ਆਹ ਵੀ ਕਾਰਡ ਉਹ 'ਚ ਵਾਰੀ ਕਾਰਡ ਲੈਣ ਆ ਗਈ ਮੇਰੇ ਕੋਲ
ਇੱਥੋਂ ਉਹ ਬੱਚੇ ਨੂੰ ਉਸੇ ਵੇਲੇ ਲੈ ਗਈਆਂ ਮੈਂ ਬਾਹਰ। ਕੌਣ ਸੀ ਉਹ? ਇੱਕ ਸਾਡੇ ਮੇਰੀ ਭੈਣ ਜਿਹੜੀ ਮੇਰੇ ਘਰ ਵਾਲਾ ਜਿਹੜਾ ਨਾ ਉਹ ਆਉਂਦਾ ਵੀ ਇੱਕ ਸਾਡੇ ਪਿੰਡ ਦੀ ਆ। ਕਿਹੜਾ ਪਿੰਡ ਤੁਹਾਡਾ? ਚੀਮਾ ਖੁੱਡੀ ਦੀ। ਉਹਨਾਂ ਨੇ ਪਛਾਣ ਲਈ ਤੇ ਮੈਂ ਨਹੀਂ ਪਛਾਣੀ, ਇਹਨਾਂ ਨੇ ਪਛਾਣੀ। ਉਹ ਮਗਰ ਗਏ ਆ ਸੋਹਰਾ ਪਿੰਡ ਹੈ ਜੀ। ਹਾਂਜੀ ਚੀਮਾ ਖੁੱਡੀ ਤੁਹਾਡਾ ਸੋਹਰਾ ਪਿੰਡ ਹੈ? ਹਾਂਜੀ। ਅੱਛਾ ਤੇ ਬੱਚਾ ਤੁਹਾਡਾ ਇੱਥੇ ਡਿਲੀਵਰੀ ਹੋਈ ਹੈ ਤੁਹਾਡੀ? ਹਾਂਜੀ ਹਾਂਜੀ। ਅੱਛਾ ਤੇ ਪਹਿਲਾ ਬੱਚਾ ਸੀ? ਹਾਂਜੀ। ਅੱਛਾ ਤੇ ਬੱਚਾ ਲੈ ਕੇ ਫਿਰ ਉਹ ਕਿੱਧਰ ਗਏ? ਉਹ ਜਿਹੜੇ ਮੇਰੇ ਜਿੰਨਾ ਕੁ ਖੜਿਆ ਉਹਨਾਂ ਨੂੰ ਪਤਾ ਤੇ ਮੇਰੇ ਘਰ ਵਾਲਾ ਇੱਥੇ ਬੈਠਾ ਵਾ, ਮੇਰਾ ਨਨਾਣ ਭਈਆ ਬੈਠਾ ਵਾ, ਆਹ ਮੇਰੀ ਦਵਾਈ ਲੈਣ ਗਏ ਵੀ ਸ਼ਨੀਵਾਰ ਬੱਚਾ ਹੋਇਆ ਉਹ ਕਿੱਥੇ ਆ? ਤੇ ਉਹ ਇੱਥੇ ਆ ਗਏ ਸਿੱਧੇ ਸਾਡੇ ਕੋਲ। ਆਂਦੇ ਉਹ ਸੁਭ ਕਹਿੰਦੇ ਵੀ ਅਸੀਂ ਵੀ ਕਹਿ ਦਿੰਦੇ ਵੀ ਉਹਨਾਂ ਦੀ ਵੀ ਗੁੜੀਆ, ਸਾਨੂੰ ਕੀ ਪਤਾ ਵੀ ਇਹਨਾਂ ਲੈ ਜਾਣਾ ਸੀ ਸਾਨੂੰ ਗੁੜੀਆ ਕਹਿ। ਤੁਹਾਡੇ ਪਿੰਡ ਦਾ ਹੀ ਕੋਈ ਮਸਲਾ ਲੱਗਦਾ ਜਿਹੜੇ ਤੁਹਾਡਾ ਘਰ ਵਾਲੇ ਦਾ ਕੋਈ ਵਾਕਬ ਹੈ ਕੋਈ? ਨਹੀਂ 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 ਕਹਿਣਾ ਵੀ ਕੋਈ ਕਹੇ ਭੈਣ ਨੂੰ ਤੁਹਾਡੀ? ਉਹ ਮੇਰੀ ਜਠਾਣੀ ਆ, ਅਲੱਗ ਦਰਾਣੀ ਜਠਾਣੀ ਆ, ਉਹ ਲੈ ਗਈ। ਹਾਂਜੀ। ਨਹੀਂ ਨਹੀਂ ਉਹ ਵੀ ਜਿਹੜੀ ਆਸਾ ਵਰਕ ਵਾ ਸਾਡੇ ਪਿੰਡ ਦੀ ਕੋਈ, ਉਹਨਾਂ ਨੇ ਮਤਲਬ ਵੀ ਉਹ ਵੀ ਨਾਲ ਰਲੀ ਉਹਨਾਂ ਦੇ ਚਾਰ ਜਾਣੀਆਂ ਕਹਿੰਦੇ ਵਾ। ਅੱਛਾ ਉਹ ਆਸ਼ਾ ਵਰਕਰ ਤੁਹਾਡੇ ਪਿੰਡ ਦੀ ਰਲੀ ਹੈ ਜਿਹੜੀ, ਉਹ ਨਾਲ ਆਈ ਸੀ ਇੱਥੇ? ਉਹ ਇੱਥੇ ਨਹੀਂ ਆਈ, ਉਹ ਉੱਥੇ ਕੈਮਰੇ 'ਚ ਵੇਖੀ ਜੀ ਬਾਹਰ, ਉਹ ਕੈਮਰਾ ਵਾ ਬਾਹਰ ਕੋਈ। ਤੇ ਇਹ ਕਿੰਨੀਆਂ ਨਰਸਾਂ ਆਈਆਂ ਸੀ ਜੀ? ਦੋ ਆਈਆਂ, ਇੱਕ ਮੋਟੀ ਜੀ ਹੈ ਤੇ ਉਹਨੇ ਪਿੰਕ ਸੂਟ ਪਾਇਆ ਸੀ, ਤੇ ਇੱਕ ਪਤਲੀ ਜੀ ਆ ਉਹਨੇ ਖਰੇ ਕਾਲੀ ਚੁੰਨੀ ਲਈ ਸੀ ਤੇ ਉਹਨੇ ਮਾਸਕ ਪਾਇਆ ਮੂੰਹ। ਦੋ ਆਈਆਂ? ਹਾਂ ਦੋ ਆਈਆਂ ਮੇਰੇ ਕੋਲ ਤੇ ਮੈਂ ਨਹੀਂ ਦਿੱਤਾ, ਮੈਂ ਨਹੀਂ ਦੇਣਾ। ਮੈਂ ਉਹਨੂੰ ਸੰਦੀਪ ਨੂੰ ਆਵਾਜ਼ ਮਾਰੀ ਆ ਵੀ ਬੱਚੇ ਨੂੰ ਟੀਕਾ ਲਵਾ ਲਾ, ਮੈਂ ਵੀ ਨਹੀਂ ਤੁਰ ਸਕਦੀ। ਉਹਨਾਂ ਨੇ ਟੀਕਾ ਲਵਾ ਕੇ ਤੇ ਉਹ ਮੈਨੂੰ ਆਉਂਦੀ ਵੀ ਕਾਰਡ ਦੇ, ਮੈਂ ਚੱਲ ਕਾਰਡ ਕੱਢ ਲਾ ਵਿੱਚ ਤੇ ਉਹ ਰੌਲਾ ਪਾਉਂਦਾ ਵੀ ਮੁੰਡਾ ਕਿੱਥੇ ਮੁੰਡਾ ਕਿੱਥੇ, ਮੈਂ ਤਾਂ ਤੈਨੂੰ ਫੜਾਇਆ ਜੋ ਉਹ ਇੰਨੇ ਚੱਕ ਨੂੰ ਲੈ ਗਈ। ਇਹ ਕੀ ਸਮਝਦੇ ਹੋ ਤੁਸੀਂ ਬੱਚਾ ਕਿਉਂ ਖੜਿਆ ਹੋਏਗਾ ਤੁਹਾਡਾ, ਇਹਨਾਂ ਨੂੰ ਕੀ ਕਾਰਨ ਹੈ ਪਤਾ ਹੀ ਨਹੀਂ? ਤੇ ਕਿਸੇ ਨਾਲ ਕੋਈ ਵੈਰ ਵਿਰੋਧ ਜਾਂ ਕੋਈ ਤੁਹਾਡੇ ਕੋਈ ਝਗੜਾ ਚੱਲਦਾ ਹੋਵੇ? ਨਹੀਂ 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 ਨਹੀਂ। ਸ਼੍ਰੀ ਮੁਕਤਸਰ ਸਾਹਿਬ ਵਿਖੇ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਦਾ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ, ਪਰ ਇਸ ਵਿਰੋਧ ਦੌਰਾਨ ਸਿਰਫ 10-15 ਕਿਸਾਨ ਹੀ ਸੜਕ ਦੇ ਕਿਨਾਰੇ ਖੜ੍ਹੇ ਸਨ ਅਤੇ ਹਰਸਿਮਰਤ ਕੌਰ ਬਾਦਲ ਦੇ ਕਾਫਲੇ ਦਾ ਵਿਰੋਧ ਕਰ ਰਹੇ ਸਨ। ਉੱਥੇ ਹੀ ਦੂਜੇ ਪਾਸੇ ਵਿਰੋਧ ਦੇ ਬਾਵਜੂਦ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਸ਼੍ਰੀ ਮੁਕਤਸਰ ਸਾਹਿਬ ਦਾ ਦੌਰਾ ਕੀਤਾ ਅਤੇ ਵੱਖ ਵੱਖ ਵਾਰਡਾਂ ਵਿੱਚ ਮੀਟਿੰਗਾਂ ਕੀਤੀਆਂ। ਉਨ੍ਹਾਂ ਕਿਹਾ ਕਿ ਅਕਾਲੀ ਬਸਪਾ ਸਰਕਾਰ ਆਉਣ ਤੇ ਲੋਕਾਂ ਦੇ ਮਸਲੇ ਹੱਲ ਕੀਤੇ ਜਾਣਗੇ। ਇਸ ਤੋਂ ਪਹਿਲਾਂ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਅਤੇ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਵਿਖੇ ਹਰਸਿਮਰਤ ਕੌਰ ਵੱਲੋਂ ਮੱਥਾ ਟੇਕਿਆ ਗਿਆ, ਜਿੱਥੇ ਸ਼੍ਰੋਮਣੀ ਕਮੇਟੀ ਦੇ ਅੰਤਰਿੰਗ ਮੈਂਬਰ ਜਥੇਦਾਰ ਨਵਤੇਜ ਸਿੰਘ ਕੌਣੀ ਵੱਲੋਂ ਸ਼੍ਰੀ ਦਰਬਾਰ ਸਾਹਿਬ ਦੀ ਤਸਵੀਰ ਅਤੇ ਸਿਰਪਾਓ ਭੇਂਟ ਕੀਤਾ ਗਿਆ। ਇਸ ਮਗਰੋਂ ਉਹ ਗੁਰੂ ਨਾਨਕ ਕਾਲਜ ਦੇ ਸਮਾਗਮ ਵਿੱਚ ਸ਼ਾਮਲ ਹੋਏ। ਇੱਥੋਂ ਹੀ ਸ਼ਹਿਰ ਵਿੱਚ ਰੋਡ ਸ਼ੋਅ ਕੱਢਿਆ ਗਿਆ। ਹਰਸਿਮਰਤ ਕੌਰ ਬਾਦਲ ਦੇ ਕਾਫਲੇ ਅੱਗੇ ਵੱਡੀ ਗਿਣਤੀ ਵਿੱਚ ਮੋਟਰਸਾਈਕਲ ਸਵਾਰ ਅਕਾਲੀ ਦਲ ਅਤੇ ਬਸਪਾ ਦੇ ਝੰਡੇ ਲੈ ਕੇ ਚੱਲ ਰਹੇ ਸਨ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਹਰਸਿਮਰਤ ਕੌਰ ਬਾਦਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਪ੍ਰਵਾਸੀ ਪੰਛੀਆਂ ਵਾਂਗ ਹੈ ਜੋ ਵੋਟਾਂ ਵੇਲੇ ਹੀ ਬਾਹਰ ਆਉਂਦੇ ਹਨ। ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਅੱਧਾ ਪੰਜਾਬ ਹੋਮ ਮਿਨਿਸਟਰੀ ਦੇ ਹਵਾਲੇ ਕਰ ਆਏ ਹਨ ਅਤੇ ਹੁਣ ਕੇਂਦਰ ਸਰਕਾਰ ਆਪਣੀਆਂ ਮਨਮਰਜ਼ੀਆਂ ਕਰੇਗੀ। ਲੋਕਾਂ ਦੇ ਵਿੱਚ ਜਾ ਰਹੇ, ਉਹਨਾਂ ਦੀ ਦੁੱਖ ਤਕਲੀਫਾਂ ਸੁਣ ਰਹੇ ਹਾਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਲੋਕਾਂ ਦੇ ਨਾਲ ਚੰਗੇ ਮਾੜੇ ਸਮੇਂ 'ਚ ਸਰਕਾਰ ਹੋਏ ਤਾਂ ਵੱਧ ਸੇਵਾ ਕੀਤੀ, ਸਰਕਾਰ ਨਾ ਹੋਏ ਤਾਂ ਉਹਨਾਂ ਦੀ ਦੁੱਖ ਤਕਲੀਫਾਂ 'ਚ ਉਹਨਾਂ ਦੇ ਨਾਲ ਸਾਂਝ ਪਾਈ ਹੈ ਤੇ ਅੱਜ ਵੀ ਆਹੀ ਕੰਮ ਕਰ ਰਹੇ। ਉਹਨਾਂ ਦੇ ਕੋਲ ਜਾ ਕੇ ਆਹੀ ਬੇਨਤੀ ਕਰ ਰਿਹਾ ਕਿ ਜਿਹੜੀ ਸਰਕਾਰ ਸੋਚਦੀ ਹੈ ਕਿ 100 ਦਿਨਾਂ ਵਾਸਤੇ ਮੁੱਖ ਮੰਤਰੀ ਬਦਲ ਕੇ ਕਾਲੀ ਕਰਤੂਤਾਂ ਦੇ ਉੱਤੇ ਪਾਣੀ ਫਿਰ ਜੂਗਾ ਤੇ ਇਹਦੇ ਭੁਲੇਖੇ 'ਚ ਨਾ ਆਉਣ ਤੇ ਜਿਹੜੇ ਬਾਹਰ ਦੇ ਪ੍ਰਵਾਸੀ ਪੰਛੀ ਹੁਣ ਵੋਟਾਂ ਦੇ ਵੇਲੇ ਇੱਥੇ ਆ ਕੇ ਇੱਕ ਕਠਪੁਤਲੀ ਸਰਕਾਰ ਆਪਣੀ ਬਿਠਾਉਣਾ ਚਾਹੁੰਦੇ ਨੇ, ਆਮ ਆਦਮੀ ਪਾਰਟੀ ਇਹਨਾਂ ਸਾਰਿਆਂ ਤੋਂ ਸੁਚੇਤ ਰਹਿ ਕੇ ਆਪਣੀ ਖੇਤਰੀ ਪਾਰਟੀ ਨੂੰ ਕਾਮਯਾਬ ਕਰੋ। ਇਹਨਾਂ ਨੂੰ ਪਤਾ ਹੈ ਕਿ 50 ਦਿਨਾਂ ਵਾਸਤੇ ਐਲਾਨ ਕਰਨਾ ਹੈਗਾ, ਜਦ ਹਕੀਕਤ ਆਏ ਕਿ ਜਿਹੜਾ ਮੁੱਖ ਮੰਤਰੀ ਆਪਦਾ ਮੰਤਰੀ ਆਪਣੇ ਮਰਜ਼ੀਆਂ ਲਈ ਬਣਾ ਸਕਦਾ, ਆਪਦਾ ਚੀਫ ਸੈਕਟਰੀ ਆਪਦਾ DGP ਨਹੀਂ ਬਣਾ ਸਕਦਾ। ਰੋਜ਼ ਕਦੇ ਇਹਦੇ ਕੋਈ ਲੱਤ ਮੰਤਰੀ ਖਿੱਚਦਾ, ਕਦੇ ਪ੍ਰਧਾਨ ਖਿੱਚਦਾ, ਹਰ ਚੀਜ਼ ਵਾਸਤੇ ਦਿੱਲੀ ਦਰਬਾਰ ਤੋਂ ਹੁਕਮ ਲੈਣਾ ਹੁੰਦਾ ਤੇ ਐਲਾਨ ਜਿੰਨੇ ਮਰਜ਼ੀ ਕਰਦੇ ਜ਼ਮੀਨ 'ਚ ਕਰਕੇ ਕੀ ਦਿਖਾਇਆ। ਅੱਜ ਨਰਮੇ ਦੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਨੇ ਕਿਉਂਕਿ ਨਰਮਾ ਬਰਬਾਦ ਹੋ ਗਿਆ, ਲੇਕਿਨ ਵੱਡੇ ਵੱਡੇ ਇਸ਼ਤਿਹਾਰਾਂ ਵਾਸਤੇ ਤਾਂ ਬੋਰਡ ਸਾਰੇ ਕੈਪਟਨ ਦੀ ਫੋਟੋ ਲਾ ਕੇ ਇਹਨਾਂ ਦੀ ਲਾਰੇ ਨੇ, ਉਹਨਾਂ ਨੂੰ ਕੀ ਦੇ ਰਹੇ ਨੇ? ਜੇ ਤੁਹਾਡੇ ਮੁਕਤਸਰ ਦੀ ਗੱਲ ਕਰਾਂ, ਅੱਜ ਤੁਹਾਡੇ ਇੱਥੇ ਦੇ ਮੰਤਰੀ ਬਣੇ ਨੇ,
लेकिन मैनू दस दो जे एक नवी बस जे तुहाडे पिंड च चलाई गई है सो ये लोकी कले लुटन वास्ते सौ दे नाल ही बैठे ने लोगों नू भुलेखा पा के ये गलत फहमी च है कि लोकी भुलेखे च नहीं आने फौज पै के जिस मर्जी दुकान च जिस मर्जी घर च वड़ के जो मर्जी थोड़ी अलमारियां परोड़े थोड़े बच्चों चक के लै जाए की करे जिवें अस्सी च हुंदा सी जिवें कश्मीर च हो रहा है लेकिन जिन्हों अपने कुर्सी बचाने का समा नहीं है वो पंजाब नू की बचा। विरोध इस करके किया गया है कि यह किसानों के बड़े हतैशी बनते हैं। 5 जून जो ऑर्डिनेंस लेके आते हैं यही बीबा जिहड़ी लोगों हुण गमराह कर रही है। कैबिनेट मंत्री सी इन्हां दे साइन होए ने 4 महीने इन्होंने लोगों पूरी तरह गमराह किया कि कानून बड़े चंगे ने और जे लोग कितें इन्हां दे मगर लग जांदे तां इन्हां ने बहुत वड्डी गदारी पंजाब दे हिंदुस्तान दे किसानां नाल कीती सी। अज असीं इह सवाल पुछण वास्ते इत्थे आए हाँ कि संयुक्त मोर्चे वल्लों सारियां पोलीटिकल पार्टियां नूं कहा गया कि जदों तक चोणा तुसीं जिन्ना चिर अंदोलन चलता हैगा अंदोलन सिखर ते है और जिन्ना चिर अंदोलन चलता चोणा दा माहौल ना बनाओ। जे पिंडां दे विच शहरां दे विच चोणा दा माहौल बनूगा उहदे नाल मोर्चे नूं बहुत वड्डी ढाल लगेगी पर यह इस गल ते नहीं आए। मोर्चे नूं ढाल आउण दे लई अज हरसिमरत इत्थे जिहड़ी हैगी आ उह प्रचार करन वास्ते इलैक्शन दा प्रचार करन वास्ते आया। असीं संयुक्त किसान मोर्चे वल्लों इहनां दा परजोर विरोध करदे हां और इहनां नूं इह चेतावनी दिंदे हां कि बाज आ जाओ तुसीं नहीं तां पंजाब दे विच तुहानूं असीं बण नहीं देवांगे। बड़ा साफ ते स्पष्ट संयुक्त किसान मोर्चे दा जिहड़ा फैसला होया कि जिन्ना चिर किसान अंदोलन चलता है उन्ना चिर माहौल नहीं बनाउणा। जे इह आउंदे ने इत्थे तां असीं इहनां दा घराओ करांगे इहनां नूं प्रश्न पुछांगे। अज भी असीं कोई इदां दी हुल्लड़बाजी नहीं करनी सी। अज साडा जिहड़ा डेमोक्रेटिक राइट है असीं इहनां नाल गल करके सवाल पुछणे सी और साडे सवालां दा इहनां नूं जवाब देना चाहीदा सी। सगों दी इहनां नूं कहना चाहीदा सी कि जे जथेबंदियां दे आगू साहिबान आए ने वी साडी उहनां नाल गल कराओ साडे प्रश्नां दा उत्तर दिंदे और असीं जिथे भी जाणगे देखो जेकर साडे प्रश्नां दा उत्तर नहीं देणगे सानूं नहीं मिलण देणगे तां फिर असीं इहनां दा घराओ करांगे इहनां दा विरोध करांगे। देश के वक्-वक् हिस्सों में एक बार फिर मीह ने तबाही मचाई हुई है। उत्तरी राज्यों तो लैके दखनी सूबों तक मीह पै रहा है। इस दौरान मौसम विभाग ने जानकारी दी है कि पछमी गड़बड़ी और घट दबाव के दो खेतरों के बनन कारण देश के कई हिस्सों में 21 अक्तूबर तक मीह जारी रहेगा। मौसम विभाग अनुसार अरब सागर और बंगाल की खाड़ी में घट दबाव वाले खेतर बने हैं। IMD के अनुसार यह घट दबाव वाले खेतर देश के वक्-वक् हिस्सों में बारिश का कारण हैं। यह भी कहा जा रहा है कि इस दियां तेज़ हवावां दे कारण केरल विच पिछले 48 घंटियां तो बारिश हो रही है। यह अनुमान लगाया गया है कि 26 अक्तूबर के आसपास ये मौसम प्रणाली उत्तर पूर्वी मानसून नूं दखनी प्रायद्वीप खेत्र वल लै जाएगी। श्री मुक्तसर साहिब के नेड़ले पिंड भुल्लर विखे एक मजदूर परिवार के कमरे की छत डिगन के नाल परिवार के 7 मैंबर जख्मी हो गए जिन्हां नूं इलाज लई सिविल हस्पताल विखे भर्ती करवाया गया है। जानकारी अनुसार बलविंदर सिंह उर्फ बिल्ला रात नूं रोटी खाण तों बाद अपने परिवार नाल आराम कर रहा सी तां अचानक डाट नाल बनी हुई कमरे की छत परिवार ते आ टिकी। इस मौके बलविंदर सिंह उसकी पत्नी अर्शदीप कौर 3 लड़कियां ते 1 लड़का जख्मी हो गए जिन्हां नूं इलाज लई सिविल हस्पताल श्री मुक्तसर साहिब विखे दाखिल करवाया गया है जिथे उन्हां दी हालत नूं देखते हुए उन्हां नूं फरीदकोट रैफर कर दिता गया। ਬਲਵਿੰਦਰ ਸਿੰਘ ਵੀਰ ਜੀ ਕੀ ਘਟਨਾ ਹੋਈ ਹੈ? ਘਟਨਾ ਜੀ ਸੁੱਤੇ ਪਏ ਸੀਗੇ ਬਾਈ ਜੀ, ਬਸ ਚਾਨ ਚੱਕ ਕੀ ਛੱਤ ਡਿੱਗੀ। ਕਿੰਨੇ ਵਜੇ ਡਿੱਗੀ ਛੱਤ? ਛੱਤ ਜੀ 12 ਦਾ ਟਾਈਮ ਆਖੀ ਦੇ 12:30 ਦਾ ਪੰਥ ਪਤਾ ਹੀ ਨਹੀਂ। ਕੌਣ ਕੌਣ ਸੁੱਤੇ ਸੀਗੇ ਪਰਿਵਾਰ ਦੇ? ਸਾਰੇ ਸੁੱਤੇ ਪਏ, 4 ਤਾਂ ਮੇਰੇ ਗੁੱਡੀਆਂ, ਦੋਵੇਂ ਜੀ ਅਸੀਂ ਸੀਗੇ, ਆਪ ਬੇਟਾ ਸੀਗਾ ਮੇਰਾ, 7 ਜਣੇ ਆ। ਕਿੰਨੇ ਕੁ ਸੱਟਾਂ ਕਿੰਨੀਆਂ ਕੁ ਲੱਗੀਆਂ? ਸੱਟਾਂ ਜੀ ਮੇਰੇ ਦੂਜੇ ਬੱਚਿਆਂ ਦੇ ਵੱਧ, ਦੋਵਾਂ ਦੇ ਮੁੰਡਿਆਂ ਦੇ, ਮੇਰੇ ਤਾਂ ਸੂਤੀ ਹੈ ਜੀ, ਮੇਰੇ ਤਾਂ ਪੱਟ ਜੀ ਬਣ ਗਈ ਅਤੇ ਆ ਮੁੰਡੇ ਦੇ ਅੱਖ 'ਤੇ ਆ ਅਤੇ ਇੱਕ ਉਹਦੇ ਪੈਰ 'ਤੇ ਵਾਲੀ। ਕਿੰਨਾ ਕੁ ਨੁਕਸਾਨ? ਕਿੰਨਾ ਕੁ ਨੁਕਸਾਨ? ਸਾਰਾ ਕੁਛ ਟੁੱਟ ਭੱਜ ਗਿਆ ਜੀ, ਜਿਹੜਾ ਸੀਗਾ ਸਮਾਨ ਘਰੇਲੂ ਭਰੇ। ਕਿਹਨੇ ਕੱਢਿਆ ਜੀ ਤੁਹਾਨੂੰ ਆ ਕੇ? ਸਾਡੇ
ਪਿੰਡ ਚੋਂ ਇਕੱਠੇ ਹੋ ਗਏ ਸੀ ਜੀ, ਆਂਢੀ ਗੁਆਂਢੀ ਸਾਰੇ ਆ ਗਏ ਸੀ, ਉਹਨਾਂ ਨੇ ਕੱਢਿਆ ਵਿਚਾਰਿਆਂ ਨੇ। ਮੰਗ ਕੀ ਕਰਦੇ ਪ੍ਰਸ਼ਾਸਨ ਤੋਂ? ਮੰਗ ਤਾਂ ਇਹੀ ਕਰਦੇ ਜੀ, ਸਾਨੂੰ ਵੀ ਦਿੱਤਾ ਜਾਵੇ, ਮੁਆਵਜ਼ਾ ਦਿੱਤਾ ਜਾਵੇ, ਵੀ ਅਗਲਾ ਆਪਦਾ ਸਮਾਨ ਸੱਪਾ ਲੈ ਲੈਂਦਾ। ਕਰਜਾਈ ਅੱਗੇ ਬਹੁਤ ਅਪਰਾ ਵਾ, 1.5-2 ਲੱਖ ਦੇ ਕਰਜਾਈ ਅੱਗੇ। ਦੂਸਰੇ ਪਰਿਵਾਰਕ ਮੈਂਬਰ ਕਿੱਥੇ ਆ ਜੀ? ਉਹ ਜੀ ਫਰੀਦਕੋਟ ਆ ਜੀ, ਉਹ ਉੱਥੇ ਆ, ਉਹਨਾਂ ਦੇ ਥੋੜ੍ਹੀਆਂ ਜ਼ਿਆਦਾ ਬਾਲੀਆਂ ਸੱਟਾਂ ਸੀ, ਉਹਨਾਂ ਨੂੰ ਉੱਥੇ ਕਰਤਾ, ਰੈਫਰ ਕਰਤਾ ਜੀ, ਇੱਥੋਂ ਫਿਰ ਉੱਥੇ ਘੱਲਤੇ ਇਹਨਾਂ ਨੂੰ ਰਾਤ ਨੂੰ ਉਦੋਂ ਹੀ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਨੂੰ ਛੱਡ ਕੇ ਆਪਣੀ ਰਾਜਨੀਤਿਕ ਪਾਰੀ ਕਿਵੇਂ ਅੱਗੇ ਵਧਾਉਣਗੇ ਇਹ ਤਾਂ ਹਾਲੇ ਸਾਫ਼ ਨਹੀਂ ਹੈ, ਪਰ ਉਹਨਾਂ ਦੇ ਲਗਾਤਾਰ ਦਿੱਲੀ ਦੌਰੇ ਨੇ ਕਾਂਗਰਸ ਨੂੰ ਪਰੇਸ਼ਾਨੀ ਵਿੱਚ ਪਾ ਦਿੱਤਾ ਹੈ। ਅਮਰਿੰਦਰ ਸਿੰਘ ਇੱਕ ਵਾਰ ਫਿਰ ਦਿੱਲੀ ਦੌਰੇ 'ਤੇ ਹਨ। ਜਾਣਕਾਰੀ ਮੁਤਾਬਕ ਉਹਨਾਂ ਦੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਵੀ ਮੁਲਾਕਾਤ ਹੋਣੀ ਹੈ। ਇਸ ਮੁਲਾਕਾਤ ਵਿੱਚ ਪੰਜਾਬ ਦੀ ਅੰਦਰੂਨੀ ਅਤੇ ਬਾਰਡਰ ਸੁਰੱਖਿਆ ਨੂੰ ਲੈ ਕੇ ਗੱਲਬਾਤ ਹੋ ਸਕਦੀ ਹੈ। ਦਰਅਸਲ ਪੰਜਾਬ ਦਾ ਬਾਰਡਰ ਖੇਤਰ 50 ਕਿਲੋਮੀਟਰ ਤੱਕ BSF ਦੇ ਅਧੀਨ ਹੋਣ ਤੋਂ ਬਾਅਦ ਅਮਰਿੰਦਰ ਅਤੇ ਕਾਂਗਰਸ ਅਤੇ ਵਿਰੋਧੀ ਦਲਾਂ ਦੇ ਆਗੂਆਂ ਦਾ ਦੋਸ਼ ਹੈ ਕਿ ਉਹਨਾਂ ਨੇ ਹੀ ਕੇਂਦਰ ਸਰਕਾਰ ਨਾਲ ਮਿਲ ਕੇ ਇਸ ਕੰਮ ਨੂੰ ਅੰਜਾਮ ਦਿੱਤਾ ਹੈ। ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣ ਤੋਂ ਬਾਅਦ ਇਹ ਕੈਪਟਨ ਅਮਰਿੰਦਰ ਦੀ 3ਜੀ ਦਿੱਲੀ ਫੇਰੀ ਹੋਵੇਗੀ। ਉਹਨਾਂ ਦੇ ਨੇੜਲੇ ਸੂਤਰਾਂ ਨੇ ਦੱਸਿਆ ਕਿ ਉਹ ਘੱਟੋ ਘੱਟ 2 ਦਿਨਾਂ ਲਈ ਰਾਸ਼ਟਰੀ ਰਾਜਧਾਨੀ ਵਿੱਚ ਰਹਿਣਗੇ। ਉੱਤਰਾਖੰਡ ਦੀਆਂ ਪਹਾੜੀਆਂ ਅਤੇ ਮੈਦਾਨੀ ਇਲਾਕਿਆਂ ਵਿੱਚ ਐਤਵਾਰ ਨੂੰ ਸ਼ੁਰੂ ਹੋਈ ਬਾਰਿਸ਼ ਸੋਮਵਾਰ ਨੂੰ ਵੀ ਜਾਰੀ ਰਹੀ। ਇਸ ਤੋਂ ਬਾਅਦ ਪਹਿਲੀ ਬਰਫ਼ਬਾਰੀ ਦੇਖਣ ਨੂੰ ਮਿਲੀ। ਬਦਰੀਨਾਥ, ਕੇਦਾਰਨਾਥ, ਯਮਨੋਤਰੀ ਅਤੇ ਧਾਰਚੂਲਾ ਮੁਨਸਿਆਰੀ ਦੀਆਂ ਉੱਚੀਆਂ ਚੋਟੀਆਂ ਬਰਫ਼ ਦੀ ਚਿੱਟੀ ਚਾਦਰ ਨਾਲ ਢੱਕੀਆਂ ਹੋਈਆਂ ਨਜ਼ਰ ਆਈਆਂ। ਇਸ ਦੇ ਨਾਲ ਹੀ ਕੇਦਾਰਨਾਥ ਵਿੱਚ ਉੱਚੀਆਂ ਚੋਟੀਆਂ ਉੱਤੇ ਬਰਫ਼ਬਾਰੀ ਹੋਈ। ਐਤਵਾਰ ਦੁਪਹਿਰ ਤੋਂ ਬਾਅਦ ਬਦਰੀਨਾਥ ਧਾਮ ਵਿੱਚ ਮੌਸਮ ਤੇਜ਼ੀ ਦੇ ਨਾਲ ਬਦਲਿਆ ਅਤੇ ਫਿਰ ਮੀਂਹ ਪੈਣਾ ਸ਼ੁਰੂ ਹੋ ਗਿਆ, ਜਿਸ ਕਾਰਨ ਧਾਮ ਵਿੱਚ ਠੰਡਾ ਮੌਸਮ ਸ਼ੁਰੂ ਹੋ ਗਿਆ ਹੈ। ਦੂਜੇ ਪਾਸੇ ਗੋਪੇਸ਼ਵਰ, ਚਮੋਲੀ, ਪਿੱਪਲਕੋਟੀ ਸਮੇਤ ਜ਼ਿਲ੍ਹੇ ਦੇ ਹੋਰ ਸਥਾਨਾਂ 'ਤੇ ਦੁਪਹਿਰ ਤੋਂ ਹੀ ਬੂੰਦਾਬਾਂਦੀ ਸ਼ੁਰੂ ਹੋ ਗਈ। ਅਤੇ ਇਸ ਦੇ ਨਾਲ ਹੀ ਅਜੀਤ ਖਬਰਾਂ ਦਾ ਅੱਜ ਦਾ ਇਹ ਬੁਲੇਟਿਨ ਇੱਥੇ ਹੀ ਖਤਮ ਹੁੰਦਾ ਹੈ। ਕੱਲ੍ਹ ਤੁਹਾਡੀ ਖਿਦਮਤ ਦੇ ਵਿੱਚ ਤਾਜ਼ਾ ਤਰੀਨ ਖਬਰਾਂ ਦਾ ਇੱਕ ਹੋਰ ਬੁਲੇਟਿਨ ਲੈ ਕੇ ਅਸੀਂ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਤੁਸੀਂ ਵੇਖਦੇ ਰਹੋ ਅਜੀਤ ਵੈਬ ਟੀਵੀ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ, ਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ। ਯੂਟਿਊਬ ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈਬ ਟੀਵੀ। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ, ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ ਐਪਲ ਟੀਵੀ ਦੇ ਉੱਤੇ ਵੀ ਵੇਖ ਸਕਦੇ ਹੋ, ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼ ਅਜੀਤ।